अगे करके एनू करा लो। चल ये पिछो खोले या चढ़ाई है ना घोड़ियां सारियां लाल आ जाएंगे मैं चौदह ना है उन लोगों ने
चल पानी दे बस कर ਸਾਨੂੰ ਜਲਦੀ ਕਰ ਦਿਓ ਚੱਲ ਚੁੱਕ चला जान और जान बातों में रोक के रख और ताकत दे बात रोक के रख रोक और जान बस वो जैकेट का तू गुटका ਤੁਹਾਡਾ ਭਾਵੇਂ ਤੇ ਵਿੱਚ ਅੜੇ ਹੈ ਸਟੀਅਰਿੰਗ ਬਕਸਾ ਫੇਰ ਅੜੇ ਭਾਵੇਂ ਵਿੱਚ ਅਰੇ ਗੰਦਾ ਕਰ ਲਾਂਗੇ ਯਾਰ ਚਲਾ ਬਸ ਬਾਬਾ ਹੋਰ ਥੋੜਾ ਜਾਣ ਰਾਉਂਦੇ ਤੇਰਾ ਧਿਆਨ ਇੱਧਰ ਹੋਣਾ ਚਾਹੀਦਾ ਸਾਡੀ ਗੱਲ ਜੇ ਬੋਲਦੇ ਆ ਮਤਲਬ ਤੇ ਅਸਰ ਹੋ ਰਿਹਾ ਪਾ ਫੜਾ ਕਹਵਾ ਵੀ ਲੁਕਦੇ ਹੀ ਆ ਇੱਕ ਭਾਰਤ ਦੇ ਜਿੰਨੇ ਸਕੂਲ ਲੈ ਜਾਂਦੇ ਆ ਉਹ ਪਰੇ ਹੋ ਬਾਬਾ ਆ ਲੈ ਉਹ ਵੇਖੀ ਇੱਦਾਂ ਜਾਂਦਾ ਉਹ ਰੋਕ ਤੇ ਰੋਕ ਰੱਖ ਕੈਮਰੇ ਕੀ ਅੰਗ ਦੇਖ ਰਹੀ ਚੱਲ ਹੁਣ ਕੱਢ ਤੁਸੀਂ ਰੋਕੋ ਉੱਥੇ ਤੂੰ ਨਿਕਲ ਗਿਆ شوي ارفع तुझे खतरा ना हुआ यार आज तो ना और खतरा थोड़े अपने वालों खिंचो अपने वालों सही है भाई बस हाँ सर खिंची ऐसा ना ऐसा ना अपने वालों खींच थोड़ा या
ਉਹਦੇ ਹੱਥ ਲਾ ਨਾਲ ਚਕਵਾ ਦੋ ਚਲੋ ਜੀ ਚੱਲ ਬੱਚਾ ਬਹੁਤ ਔਖੀ ਹੈ ਚੱਲ